सत श्री अकाल सारे किसान भरावां नूं, सारे जिमीदार भरावां नूं सत श्री अकाल। अज दी वीडियो च आपां गल करदे तुहाडे नाल कुछ ट्रैक्टरां बारे, क्योंकि अज साडी वर्कशॉप जानी तुहाडी वर्कशॉप दे उत्ते हर कंपनी दे ट्रैक्टर जिहड़े अवेलेबल आ, स्वराज, महिंद्रा, न्यू आलैंड, फार्म ट्रैक, और साडे कोल बाहर भी ट्रैक्टर सोनाली का खड़े आ। हर कंपनी का ट्रैक्टर इस टाइम तकरीबन खड़ा वा, और कले कले ट्रैक्टर की तुहानूं जानकारी दिंदे आ। नवे नकोर ट्रैक्टर अपने को इस टाइम जिहड़े लगे हुए है 963 दोनों ही 2021 मॉडल ट्रैक्टर वा, ये भी डिटेल दिंदे आ। और इधर दसदे आ तुहानूं फार्म ट्रैक 60-60 56 20 मॉडल 21 मॉडल ट्रैक्टर भी 57 HP आ जाओ। और ट्रैक्टर खड़े आ जिन्हें भी साड़ी यानी ताड़ी वर्कशॉप के उत्ते 575 खड़ा वा। की वर्क हो रहा ट्रैक्टर का आप देख सकते हैं, कंपनी फिटेड इन डिस्ट्रीब्यूटर लग रहा वा, ठीक आ। स्वराज खड़ा साडे को, अर्जन खड़ा वा, न्यू आलैंड खड़ा वा, यह न्यू आलैंड 2022 मॉडल खड़ा वा, सोनालिका खड़ा वा, जॉन्डियर खड़ा वा, यह 200 कुछ घंटे ट्रैक्टर चलिया जो इस टाइम आप नज़र आ रहा वा। और अब आप गल करांगे ट्रैक्टर तुहाडे नाल भी, ट्रैक्टर किहड़े किहड़े काम वास्ते साडे कोल इस टाइम खड़े, इत्थे किदां दा इहनां दा वर्क होना वा, क्यों लोड़ पई इत्थे साडी वर्कशॉप ते आउण दी इहनां नूं। इह जिन्ने भी ट्रैक्टर इस टाइम खड़े आ सारे मॉडिफिकेशन वास्ते खड़े आ, सारे ट्रैक्टर की मॉडिफिकेशन हो रही है। किसी ट्रैक्टर टर्बो ला के मॉडिफिकेशन हो रही है, किसी ट्रैक्टर वैसे मॉडिफिकेशन हो रही है, मतलब सारे ट्रैक्टर जिन्हें खड़े आ मॉडिफिकेशन खड़े आ, ठीक है। और जिस तरीके आप गल करांगे तुहाडे नाल अज न्यू आलैंड ते, न्यू आलैंड की मॉडिफिकेशन किसी मकैनिक भरा ने जां किसी कंपनी वाले एजेंसी वाले भरा ने अपने तरीके नाल कीती हुई, आपां विखा दे तुहानूं। आ वेखो जिस तरीके ना बिल्कुल नवा 56-20 ट्रैक्टर आ, परली साइड विखा लो, इहदा रूटर पंप उतार के जिहड़ा इहनूं माइक्रो पंप ला दिता गया, आप देख सकते हैं माइक्रो पंप लगा दिता वा। यह ट्रैक्टर अपनी परफॉर्म बिल्कुल घटा चुका वा, डीजल खर्चा बहुत वधा चुका वा, ठीक आ। इस ट्रैक्टर फिर आप ओरिजिनल तरीके दे नाल इहदा पंप लावांगे, रूटर पंप इहनूं करांगे, इदां दा है करना चाहिए तो नहीं है, चलो बाकी सोच आपो अपनी। और गल करांगे दूजी तुहाडे नाल, इह ट्रैक्टर कित्थों आया हुआ वा, इह ट्रैक्टर साडे कोल इस टाइम आया बठिंडे लागों रामपुरा फूल लागे पिंड आ, सारा जदों इहदी कल्ली वीडियो पावांगे तुहानूं दस्सांगे इहदे नाल। और इह ट्रैक्टर खड़ा साडे कोल 60-60 फार्म ट्रैक, इहदी मॉडिफिकेशन हो रही है, टर्बो दी हो रही है, पंप दी हो रही है। यह भी ट्रैक्टर साडे कोल फिरोजपुर साइड तों आया हुआ वा, इहदा भी पिंड दस्सिया जाएगा तुहानूं। और यह ट्रैक्टर साडे कोल शाहकोट नकोदर एरिए तों आया हुआ, इहनूं भी टर्बो ला रहे हैं आपां, विद मॉडिफिकेशन कर रहे हैं। यह अर्जन रेडी हो चुका बिल्कुल अपना, काफ़ी दिनों का आया हुआ वा, यह भरा जिहड़ा फॉरन उन्हां दा ट्रैक्टर आ। बारिश करके ट्रैक्टर थोड़ा जिहा ट्राई नहीं ली जाती, अज ही बारिश हो रही बाहर। और 963 दोनों ट्रैक्टर ये खेमकरन एरिए दे भी पिंड का जिक्र किया जाऊगा तुहाडे नाल, ये भी टर्बो ला के मॉडिफिकेशन करांगे, बिल्कुल नवे ट्रैक्टर वा। और वैसे अज वीडियो बनाने का मकसद साडा यह ही भी किन्ने ट्रैक्टर वर्कशॉप के अंदर खड़े आ तुहाडी दे, ते किहड़े किहड़े काम वास्ते खड़े आ। जिस तरीके ना ये 575 2016 मॉडल के करीब करीब 17 के हैगा, इन भी आप टर्बो ला रहे हैं, देख सकते हैं ओरिजिनल तरीके दे नाल टर्बो लगेगी, डिस्ट्रीब्यूटर ला रहे बिल्कुल ओरिजिनल तरीके दे नाल, कंपनी फिटेड आप देख सकते हैं। इहदी वीडियो कल्ले कल्ले ट्रैक्टर की वीडियो वेखन नूं मिलेगी चैनल अपने दे बाद च। जिस तरीके ना इह ट्रैक्टर भी आप टर्बो लाउणी है 855, यह भी ट्रैक्टर साडे कोल फिरोजपुर साइड तो आया हुआ वा, 2011-12 मॉडल ट्रैक्टर आ, ये 2022 मॉडल ट्रैक्टर, ये 200 कुछ घंटे ट्रैक्टर चलिया, यदि वीडियो वेखन नूं तुहानूं मिलेगी, सुपर आ, ठीक आ।
ਜੌਂਡੀਆ ਟਰੈਕਟਰ ਇਹਨੂੰ ਵੀ ਟਰਬੋ ਲਾਵਾਂਗੇ। ਇਹ ਵੀ ਆਪਣੇ ਟਰੈਕਟਰ ਆਇਆ ਹੈਗਾ ਰਾਮਪੁਰੇ ਫੁੱਲ ਸਾਈਡ ਤੋਂ, ਉਹਨਾਂ ਬ੍ਰਦਰ ਦਾ ਹੀ ਟਰੈਕਟਰ ਬਾਈ। ਇਹਦੀ ਵੀ ਸਾਈਡਿੰਗ ਸੂਡਿੰਗ ਸਾਰੀ ਕਰਾਂਗੇ ਆਪਾਂ ਨਾਲ, ਸੋਨਾਲੀਕਾ ਦਾ ਇੰਜਣ ਕਰਾਂਗੇ ਵਿੱਚ, ਟਰਬੋ ਲਾਵਾਂਗੇ ਠੀਕ ਆ। 3630 ਨੂੰ ਟਰਬੋ ਲਾਵਾਂਗੇ, ਟੀ ਐਕਸ ਪਲੱਸ ਨੂੰ, 2010 ਮਾਡਲ ਟਰੈਕਟਰ ਆ ਇਹ, ਆਪਣੇ ਇਲਾਕੇ ਦਾ ਟਰੈਕਟਰ ਆ। ਅੱਜ ਵੀਡੀਓ ਆਪਾਂ ਇਸ ਕਰਕੇ ਬਣਾ ਰਹੇ ਵੀ ਜਿਹੜੇ ਵੀ ਕਿਸਾਨ ਭਰਾ ਆਪਣੀ ਵਰਕਸ਼ਾਪ ਤੋਂ ਕੰਮ ਕਰਾਉਣਾ ਚਾਹੁੰਦੇ ਆ, ਕੰਮ ਜ਼ਿਆਦਾ ਹੋਣ ਕਰਕੇ ਫੋਨ ਨਹੀਂ ਚੁੱਕਿਆ ਜਾ ਰਿਹਾ, ਰਿਪਲਾਈ ਨਹੀਂ ਦਿੱਤਾ ਜਾ ਰਿਹਾ, ਇਸ ਚੀਜ਼ ਦੀ ਆਪਾਂ ਸੌਰੀ ਮੰਗਦੇ ਤੁਹਾਡੇ ਕੋਲ ਠੀਕ ਆ। ਜਿਹੜੇ ਕਿਸਾਨ ਭਰਾ ਆਪਣੇ ਕੋਲ ਕੰਮ ਕਰਾਉਣਾ ਚਾਹੁੰਦੇ ਆ, ਆਪਣਾ ਐਡਰੈਸ ਆ ਆ ਜਾਓ। ਅੱਗੇ ਵੀ ਤੁਹਾਨੂੰ ਦੱਸਿਆ ਸੀ ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ, ਡਾਕਖਾਨਾ ਘੁਮਾਣ, ਭਗਤੂਪੁਰ ਆਪਣਾ ਪਿੰਡ, ਅਤੇ ਉਹਦੇ ਨਾਲ ਆਪਣੀ ਵਰਕਸ਼ਾਪ ਆ ਠੀਕ ਆ। ਕਿਸੇ ਵੀ ਭਰਾ ਨੇ ਕੰਮ ਕਰਾਉਣਾ ਵਾ ਹੋਵੇ ਆਪਾਂ ਨੂੰ ਮਿਲ ਸਕਦੇ ਇੱਥੇ ਆ ਕੇ ਠੀਕ ਆ। ਵੀਰ ਜੀ ਹੁਣੀ ਤੁਹਾਨੂੰ ਟਾਈਮ ਦੇਣਗੇ, ਸਾਡੇ ਅਜਮੇਰ ਭਾਅ ਜੀ ਇਹ ਨੋਟ ਕਰਨਗੇ ਤੁਹਾਡਾ ਕੰਮ ਵਰਕ, ਤੁਹਾਨੂੰ ਟਾਈਮ ਦੇਣਗੇ, ਟਾਈਮ ਟੂ ਟਾਈਮ ਤੁਹਾਨੂੰ ਕੰਮ ਦਿੱਤਾ ਜਾਊਗਾ ਟਰੈਕਟਰ। ਇਹ ਨਹੀਂ ਹੈਗਾ ਕਿ ਕਿਸੇ ਵੀ ਕਿਸਾਨ ਭਰਾ ਨੂੰ ਇੱਥੇ ਸੱਦ ਸੱਦ ਕੇ ਆਪਾਂ ਜ਼ਿਆਦਾ ਟਾਈਮ ਖਰਾਬ ਕਰੀਏ, ਦਿਲ ਨਹੀਂ ਕਰਦਾ ਕਿਉਂਕਿ ਕੰਮ ਵੇਖ ਹੀ ਲਿਆ ਤੁਸੀਂ ਕਿੰਨਾ ਲੱਗਾ ਹੋਇਆ ਵਾ। ਜ਼ਿਆਦਾ ਕੰਮ ਹੋਣ ਕਰਕੇ ਆਪਾਂ ਫੋਨ 'ਤੇ ਵੀ ਰਿਪਲਾਈ ਘੱਟ ਦਿੰਦੇ ਹਾਂ, ਫੋਨ ਬੰਦ ਵੀ ਤਾਂ ਹੀ ਕੀਤਾ ਹੋਇਆ ਵਾ ਵੀ ਜ਼ਿਆਦਾ ਵਰਕ ਨਹੀਂ ਹੁੰਦਾ। ਆਪਾਂ ਜ਼ਿਆਦਾ ਮਕੈਨਿਕ ਰੱਖ ਕੇ ਵੀ ਵਰਕ ਕਰ ਸਕਦੇ ਹਾਂ ਪਰ ਉਹ ਆਪਣਾ ਮਨ ਨਹੀਂ ਮੰਨਦਾ ਇਸ ਚੀਜ਼ ਨੂੰ, ਇਹ ਕਰਕੇ ਖੁਦ ਵਰਕ ਕਰਾਂਗੇ ਜਿੰਨਾ ਵੀ ਕਰਨ ਡੇ ਹਾਂ। ਔਰ ਜਿੰਨਾ ਵੀ ਤੁਹਾਨੂੰ ਕੰਮ ਕਰਕੇ ਦਿੱਤਾ ਜਾਊਗਾ ਉਹਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਨਹੀਂ ਆਵੇਗੀ, ਦੁਬਾਰਾ ਟਰੈਕਟਰ ਵੱਲ ਵੇਖਣ ਦੀ ਲੋੜ ਨਹੀਂ ਪਵੇਗੀ। ਮੋਡੀਫਿਕੇਸ਼ਨ ਦੇ ਨਾਲ ਜਿੱਦਾਂ ਦੀ ਮੋਡੀਫਿਕੇਸ਼ਨ ਆਪਾਂ ਦਿੰਦੇ ਹਾਂ, ਕੋਈ ਤੁਹਾਡੇ ਟਰੈਕਟਰ ਦਾ ਨੁਕਸਾਨ ਨਹੀਂ ਹੋਵੇਗਾ, ਇੰਜਨ ਦਾ ਨਹੀਂ ਹੋਵੇਗਾ, ਕੋਈ ਇੰਜਨ ਦੀ ਲਾਈਫ ਨਹੀਂ ਘਟੇਗੀ। ਜਿਸ ਤਰੀਕੇ ਨਾਲ ਮੋਡੀਫਿਕੇਸ਼ਨ ਆਪਾਂ ਦੇਵਾਂਗੇ, ਆਪਾਂ ਕਿਸੇ ਹੋਰ ਕਿਸਾਨ ਭਰਾ ਸੋਰੀ ਮਕੈਨਿਕ ਭਰਾ ਦੀ ਗੱਲ ਨਹੀਂ ਕਰਦੇ ਵੀ ਕਿਸ ਤਰੀਕੇ ਨਾਲ ਕੌਣ ਦੇ ਰਿਹਾ, ਕਿਸ ਤਰੀਕੇ ਨਾਲ ਕਿੰਨੀ ਪਾਵਰ ਦੇ ਰਿਹਾ, ਕਿਸ ਤਰੀਕੇ ਦੀ ਮੋਡੀਫਿਕੇਸ਼ਨ ਕਰ ਰਿਹਾ। ਜਿਸ ਤਰੀਕੇ ਨਾਲ ਨਿਊਲੈਂਡ ਦੀ ਵੇਖਣ ਨੂੰ ਮਿਲੀ ਆਪਾਂ ਨੂੰ, ਇਹਦਾ ਇੱਥੇ ਪੰਪ ਆਪਾਂ ਮੰਗਾਇਆ ਹੋਇਆ, ਹੁਣ ਆਪਾਂ ਫਿਰ ਓਰੀਜਨਲ ਪੰਪ ਹੀ ਲਾਵਾਂਗੇ। ਇਹਦਾ ਪੰਪ ਸਾਡੇ ਕੋਲ ਇੱਥੇ ਪਿਆ ਹੋਇਆ ਵਾ, ਵੇਨੇ ਕਿੱਥੇ ਪਿਆ ਵਾ ਬੁੱਧੂ ਜੀ, ਪੰਪ ਕਿੱਥੇ ਪਿਆ ਦਾ? ਹਾਂਜੀ ਆਖੋ, ਆਪਾਂ ਪੰਪ ਫਿਰ ਵਾਪਸ ਮੰਗਾਇਆ, ਤੁਹਾਨੂੰ ਵਿਖਾਲਦੇ ਹਾਂ ਸਾਰਾ ਪਾਰਟ, ਆਪਾਂ ਫਿਰ ਰਿੰਗਲ ਤਰੀਕੇ ਨਾਲ ਕਰਕੇ ਇਹਨੂੰ ਮੋਡੀਫਿਕੇਸ਼ਨ ਦੇਵਾਂਗੇ, ਇਹਨੂੰ ਇਸ ਪੰਪ 'ਤੇ ਵੀ ਖੇਤ 'ਚ ਚਲਾ ਕੇ ਵੀਡੀਓ ਪਾਵਾਂਗੇ ਕਿੰਨਾ ਧੂੰਆਂ ਮਾਰਦਾ, ਕਿੱਦਾਂ ਦੀ ਪਰਫਾਰਮੈਂਸ ਆ। ਫਿਰ ਇਹਦਾ ਪੰਪ ਜਿਹੜਾ ਉਤਾਰਿਆ ਆ ਵਾ, ਇਹ ਫਿਰ ਦੁਬਾਰਾ ਪੰਪ ਲਾਇਆ ਜਾਊਗਾ ਠੀਕ ਆ। ਇੰਨਾ ਵਰਕ ਆ ਤੁਹਾਡੀ ਵਰਕਸ਼ਾਪ ਦੇ ਉੱਤੇ, ਇਸ ਕਰਕੇ ਇਸ ਚੀਜ਼ ਦੀ ਮਾਫ਼ੀ ਚਾਹੁੰਦੇ ਹਾਂ ਵੀ ਜਿਹੜੇ ਭਰਾ ਚਾਹੁੰਦੇ ਲੱਗਦਾ ਵੀ ਆਪਾਂ ਫੋਨ ਨਹੀਂ ਉਠਾਉਂਦੇ ਠੀਕ ਆ, ਅਤੇ ਸਾਨੂੰ ਵਾਕਿਆ ਬੁਰਾ ਲੱਗਦਾ ਜੋ ਆਪਾਂ ਫੋਨ ਨਹੀਂ ਕਿਸੇ ਦਾ ਉਠਾਉਂਦੇ, ਬੁਰਾ ਸਾਨੂੰ ਵੀ ਲੱਗਦਾ ਵਾ, ਪਰ ਉਹਦੇ ਵਾਸਤੇ ਆਪਾਂ ਤੁਹਾਡੇ ਕੋਲ ਮਾਫ਼ੀ ਚਾਹੁੰਦੇ ਹਾਂ ਠੀਕ ਆ। ਅਤੇ ਜਿਸ ਤਰੀਕੇ ਨਾਲ ਵਰਕ ਹੋਈ ਹੈ ਰਿਹਾ ਟਾਈਮ ਟੂ ਟਾਈਮ ਨੰਬਰ ਵਾਈਜ਼, ਉਸੇ ਤਰੀਕੇ ਨਾਲ ਅਗਰ ਤੁਸੀਂ ਆਪਣੀ ਬੁਕਿੰਗ ਕਰਾਉਣਾ ਚਾਹੁੰਦੇ ਜੇ ਆਪਣੀ ਵਰਕਸ਼ਾਪ, ਤੁਹਾਡੀ ਵਰਕਸ਼ਾਪ 'ਤੇ ਆ ਕੇ ਕਰਾ ਸਕਦੇ ਜੇ, ਫਿਰ ਉਸੇ ਤਰੀਕੇ ਨਾਲ ਤੁਹਾਡਾ ਵਰਕ ਹੋਈ ਜਾਵੇਗਾ। ਬਾਕੀ ਤੁਹਾਡਾ ਆਪਣਾ ਚੈਨਲ ਆ ਜੱਗਾ ਟਰੈਕਟਰ ਬੌਸ, ਨਿੱਤ ਨਵੀਆਂ ਵੀਡੀਓ ਵੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਔਰ ਕੱਲੀ ਮੋਡੀਫਿਕੇਸ਼ਨ ਦੀਆਂ ਵੀਡੀਓ ਨਹੀਂ ਵੇਖਣ ਨੂੰ ਮਿਲਣਗੀਆਂ, ਕਿਸ ਤਰੀਕੇ ਦੀ ਰੱਖ ਰਖਾਅ ਆਪਾਂ ਟਰੈਕਟਰ ਦੀ ਕਰ ਸਕਦੇ ਹਾਂ, ਕਿੱਦਾਂ ਆਪਣੇ ਟਰੈਕਟਰ ਦੀ ਆਪਾਂ ਲਾਈਫ ਵਧਾ ਸਕਦੇ ਹਾਂ ਤਕਰੀਬਨ ਸਾਰਿਆਂ ਨੂੰ ਪਤਾ, ਪਰ ਕੁਝ ਚੀਜ਼ਾਂ ਦਾ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਕਿਸ ਤਰੀਕੇ ਨਾਲ ਕਰਨੀ, ਕਿਹੜੀ ਕਿਸ ਤਰੀਕੇ ਨਾਲ ਦੇਖ ਰੇਖ ਕਰਨੀ ਹੁੰਦੀ ਆ, ਉਹ ਵੀ ਬਹੁਤ ਜ਼ਰੂਰੀ ਆ। ਜਿਸ ਤਰੀਕੇ ਨਾਲ ਨਿਊ ਹਾਲੈਂਡ ਟਰੈਕਟਰ ਲਾ ਲਓ, ਕੋਈ ਵੀ ਟਰੈਕਟਰ ਆ, ਅਗਲੀ ਵੀਡੀਓ 'ਚ ਗੱਲ ਕਰਾਂਗੇ ਲਿਫਟ ਪੰਪ ਜਲਦੀ ਖਰਾਬ ਹੋਣ ਦੇ ਕੀ ਕਾਰਨ ਆ, ਉਹ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਅਗਲੀ ਵੀਡੀਓ 'ਚ। ਟਰੈਕਟਰ ਦੇ ਕੋਲ ਇੱਕੋ ਟਰੈਕਟਰ ਦੇ ਨਾਲ ਗੱਲ ਕੀਤੀ ਜਾਊਗੀ ਅਤੇ ਕਿਉਂ ਖਰਾਬ ਹੁੰਦਾ ਸੁਪਰ ਸੀਡਰ ਮਗਰ ਪਾ ਕੇ, ਨਿਊ ਹਾਲੈਂਡ ਦਾ ਖਰਾਬ ਹੁੰਦਾ ਵਾ, ਸਵਰਾਜ ਦਾ ਹੁੰਦਾ ਵਾ, ਉਹਦਾ ਰੀਜ਼ਨ ਕੀ ਆ? ਅਗਰ ਕੰਪੈਸਿਟੀ ਘੱਟ ਆ ਤਾਂ ਵੀ ਟਰੈਕਟਰ ਤੁਹਾਡਾ ਲੋਡ 'ਚ ਰਹੇਗਾ, ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਲੋਡ ਕਿੱਦਾਂ ਘਟਾਉਣਾ ਵਾ। ਜ਼ਿਆਦਾ ਕੰਪੈਸਿਟੀ ਕਰ ਦਾਂਗੇ ਤਾਂ ਵੀ ਲਿਫਟ ਪੰਪ ਛੇਤੀ ਖਰਾਬ ਹੋਵੇਗਾ। ਇਹ ਸਾਰੇ ਜਿਹੜੇ ਜ਼ਿਕਰ ਤੁਹਾਡੀ ਅਗਲੀ ਵੀਡੀਓ 'ਚ ਕੀਤੇ ਜਾਣਗੇ, ਜਿਸ ਤਰੀਕੇ ਨਾਲ ਟਰੈਕਟਰ ਨੂੰ ਆਪਾਂ ਮੋਡੀਫਿਕੇਸ਼ਨ ਦੇ ਰਹੇ, ਤਿਆਰ ਵਾ ਬਿਲਕੁਲ ਰੈਡੀ ਆ, ਸਿਰਫ ਸ਼ੋਸ਼ਾ ਕੱਸਣ ਵਾਲੀ ਕੱਸਦੇ ਲੱਗੇ ਆਪਾਂ ਇਹਨੂੰ। ਹਰ ਇੱਕ ਟਰੈਕਟਰ ਦੀ ਇਕੱਲੀ ਇਕੱਲੀ ਵੀਡੀਓ ਵੇਖਣ ਨੂੰ ਤਾਂ ਮਿਲਦੀ ਆ ਵੀ ਜੋ ਵੀ ਆਪਾਂ ਨੂੰ ਬਿਲਕੁਲ ਵੇਖਣ ਨੂੰ ਮਿਲਦਾ ਵਾ ਵੀਡੀਓ ਦੇ ਵਿੱਚ ਬਿਲਕੁਲ ਲਾਈਵ ਹੁੰਦਾ ਵਾ, ਕੋਈ ਵੀਡੀਓ ਨੂੰ ਐਡਿਟ ਨਹੀਂ ਕੀਤਾ ਜਾਂਦਾ ਠੀਕ ਆ। ਬਾਕੀ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਕਿਉਂਕਿ ਤੁਹਾਡਾ ਆਪਣਾ ਚੈਨਲ ਆ ਜੱਗਾ ਟਰੈਕਟਰ ਬੌਸ। ਥੈਂਕ ਯੂ।